खुदाम यीशु मसीह दे बाबरकत नाच तुहानू सारयां नू मेरे वल्लों सलाम होवे ते अज फिर अपने चैनल च तुहानू खुश आमदीद कहना और इस चैनल दे विच तुहानू वेलकम जी आयां नू भी कहना ते अज फिर एक नवी गल लै के तुहाडे दरम्यान हाँ। ते याद रखो कि जिहड़ा 40 दिनां दा महीना सी जिहदे विच असां रोजे रखने सन ते ओ तकरीबन मुकम्मल होने तक आ गया। ते कल सारे मसीही ईमानदार आलमगीर कलीसिया कलीसिया पाकिस्तान सारे मिल के पाम संडे की इबादत करांगे और खजूर दे इतवार की इबादत दे विच असी खुदा की तारीफ करांगे और उसकी तमजीद करांगे। इस तो पहलू कि असी इबादत का हिस्सा बनीए असी सारे एक दिल हो के एक जन हो के असी खजूर के इतवार का जलूस भी शामिल होवे जिदे असी गवाही देंगे कि यसु जिहड़ा साडा निजात दहिंदा है वह बादशाहां दा बादशाह खुदावंदा दा खुदा ते अपने लोकां दी निजात ते बख्शिश का बायस है। असी खुदावंद शुक्रगुजार हाँ कि वह सानू जिंदगी देंदा है और जिंदगी दे नाल ऐसे वक्त भी देंदा है। वक्त देंदा है, वक्त गुजर जाता है और वह 40 दिन का वक्त गुजर गया। जो ही असी खजूर का इतवार मनावे उसकी इबादत करा तो उस तो बाद ईस्टर का सलीबी हफ्ता शुरू हो जाएगा। तो इस तरह असी ईस्टर के उस दिन तक पहुँचा जेडे दिन खुदा यीशु मसीह मुड़द जो जी उठा तो यदि खुशी पूरी दुनिया के नाल कलीसिया पाकिस्तान ते साडे खानदान साडियां फैमिलियां भी इस दिन नूं खुशी नाल मनाएंगे। सारे मिल के मनाइए, सारे मिल के इस हफ्ते दे विच खुदा यीशु मसीह दी सलीबी मौत नूं याद करिए। सब तो पहलू ये गल सी। दूसरी गल ये है कि मैं खुदावंद दा शुक्रगुजार हाँ कि पिछले हफ्ते दे विच खुदा ने मुख्तलिफ जगह ते इस्तेमाल किया और मैं शुक्रगुजार हाँ भाई लियाकत लई बुशरा लई और सहरा लई ते लियाकत लई समीना लई परवेज लई जिन्हां दे नाल मिल के असां खुदा दे नाम नूं जलाल दिता ते असीं रफाकत दे विच रोज़ा खोलन दी भी इबादत कीती। इहदे नाल मैं खुदा दा शुक्रगुजार हाँ कि सना बेटी जिहड़ी भाई बशीर दी बेटी है उन्हें अपने पेकियां दे विच गवाही दिती अपनी ननान दे बारे ते उन्हें उत्थे अपने पेकियां च भी बुलाया ते उत्थे उन्हां दे घर दे विच भाई बशीर दे नाल मिल के ते उन्हां दे खानदान दे नाल मिल के उहदी वालदा ते उहदे भाई दे नाल मिल के असां खुदा दी तारीफ कीती ते उहदी इबादत दे विच वक्त गुजारिया ते खुदा ने उस खानदान नूं ही बरकत दिती। मैं जरूर आलिया का शुक्रगुजार हाँ जिहड़ी भाई बशीर की बहू है उन्हें बड़ी खिदमत की खुदावंद उस खिदमत के वसीले इन्हों बरकत दे। तो अज जिहड़ी खास गल है वो ये है कि असी हकीकी मसीही होने का सबूत दईए तो पाबंद हो के अपने खुदा की तमजीद करिए ते जिहड़े जिहड़े चर्चा दे विच प्रोग्राम तरतीब दिते गए हैं ते तुसी सारे अपने अपने गिरजियां दे विच खजूर दे जलूस दे विच भी शामिल होवो ते इसे तरह खुदा यीशु मसीह दे आखरी फसह च भी शामिल होवो ते उहदे नाल गुड फ्राइडे की इबादत जिहड़ी बहुत नहाय संजीदगी दी है कि यीशु मसीह ने सलीबी कलमात बोले ते उहदे विच भी शामिल होवो। फिर यीशु मसीह दे तदफीन का दिन है ते फिर सनराइज सर्विस है और फिर ईस्टर के दिन की जिहड़ी जनरल इबादत सारे चर्च करते हैं वो भी करिए ते खुदा दे नाम जलाल दईए। जरा सुस्ती ना करिया जे, खुदावंद दे घर च आईए, टाइम दिते मुकर्रर टाइम के मुताबिक जिहड़ा सैशन पादरियां ने मिल के प्रोग्राम तरतीब दिते ने उहदे विच जरूर शामिल होइए। तो खुदावंद दे शुक्रगुजार हाँ कि खुदा बड़ी कसरत ना बड़े जोर ना इस्तेमाल कर रहा है। जिहड़े जिहड़े लोग दुआ का हिस्सा बनते हैं जिहड़े जिहड़े कोल लोकां तक असीं पहुँचदे हाँ दुआ हुंदी है ते खुदा अपना जलाल जाहिर करता है। मैं खुदावंद दा शुक्रगुजार हाँ उन्हां बहुत देर बाद
ਦੋ ਦੋਸਤ ਅੱਜ ਰਾਬਤੇ 'ਚ ਹੋਏ, ਉਹਨਾਂ ਮੈਨੂੰ ਮੈਸੇਂਜਰ 'ਤੇ ਰਾਬਤਾ ਕੀਤਾ, ਫਿਰ ਵਟਸਐਪ 'ਤੇ ਆਏ ਅਤੇ ਉਹਨਾਂ ਵੀ ਆਪਣੀ ਮੁਹੱਬਤ ਦਾ ਇਜ਼ਹਾਰ ਕੀਤਾ ਅਤੇ ਦੁਆ ਦੀ ਦਰਖਾਸਤ ਕੀਤੀ। ਮੈਂ ਭਾਈ ਇੰਦਰੀਆਸ ਤੁਹਾਡੇ ਲਈ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਬੜੀ ਰਿਸਰਚ ਕੀਤੀ ਔਰ ਫੇਸਬੁੱਕ ਦੇ ਜ਼ਰੀਏ ਮੈਸੇਂਜਰ ਦੇ ਜ਼ਰੀਏ ਮੇਰੇ ਤੱਕ ਰਾਬਤਾ ਕੀਤਾ। ਖੁਦਾ ਤੁਹਾਡੇ ਖਾਨਦਾਨ ਨੂੰ ਬਰਕਤ ਦੇ, ਤੁਹਾਡੇ ਖਾਨਦਾਨ ਨੂੰ ਸੰਭਾਲੇ। ਭਾਈ ਸਰਫਰਾਜ਼ ਜੀ, ਅਸੀਂ ਤੁਹਾਡੇ ਵੀ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਮੇਰੇ ਕੀਤੇ ਗਏ ਮੈਸੇਜ ਦਾ ਫੌਰਨ ਰਿਪਲਾਈ ਕੀਤਾ ਔਰ ਇੱਕ ਲੰਬੀ ਗੁਫ਼ਤਗੂ ਕੀਤੀ ਅਤੇ ਅਸਾਂ ਖਿਦਮਤ ਦੇ ਬਾਰੇ ਵੀ ਗੱਲ ਕੀਤੀ। ਤੁਸੀਂ ਮੇਰੀ ਖਿਦਮਤ ਨੂੰ ਸੁਰਾਇਆ। ਮੈਂ ਸਰਫਰਾਜ਼ ਸਾਹਿਬ ਯਕੀਨ ਜਾਣਦਾ ਹਾਂ ਕਿ ਅੱਜ ਦਾ ਦਿਨ ਬੜੀ ਬਾਬਰਕਤ ਦਿਨ ਸੀ, ਜਿਹੜਾ ਤੁਹਾਡੇ ਭਾਈ ਇੰਦਰੀਆਸ ਨੇ ਪਹਿਲੂ ਰਾਬਤਾ ਕੀਤਾ, ਫਿਰ ਤੁਸਾਂ ਕੀਤਾ ਅਤੇ ਫਿਰ ਅਸਾਂ ਖੁਦਾ ਦੀ ਸ਼ੁਕਰਗੁਜ਼ਾਰੀ ਕੀਤੀ। ਪਿਛਲੇ ਵਕਤ ਨੂੰ ਯਾਦ ਕੀਤਾ, ਉਹ ਵਕਤ ਜਿਹੜੇ ਵਕਤ ਦੇ ਵਿੱਚ ਵਸਾਇਲ ਵੀ ਨਹੀਂ ਸਨ, ਮੁਸ਼ਕਲਾਂ ਸਨ ਅਤੇ ਅਸੀਂ ਮਨਾਦੀ ਕਰਦੇ ਰਹੇ ਔਰ ਖੁਦਾ ਦੇ ਨਾਂ ਨੂੰ ਜਲਾਲ ਦਿੱਤਾ। ਮੇਰਾ ਈਮਾਨ ਹੈ ਕਿ ਇਸ ਰਫਾਕਤ ਦੇ ਵਸੀਲੇ ਖੁਦਾ ਤੁਹਾਨੂੰ ਸਾਰਿਆਂ ਨੂੰ ਬਰਕਤ ਦੇਵੇਗਾ। ਭਾਈ ਇਰਫਾਨ ਲਈ ਮੈਂ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਦੀ ਬੇਟੀ ਦੀ ਵਾਰ ਵਾਰ ਗੋਈ ਮਿਲਦੀ ਹੈ ਕਿ ਉਹ 10 ਸਾਲ ਬਾਅਦ ਮੁਕੰਮਲ ਤੌਰ 'ਤੇ ਸ਼ਿਫਾ ਪਾ ਚੁੱਕੀ ਹੈ, ਔਰ ਭੈਣ ਸ਼ਹਿਦਾ ਲਈ ਸ਼ੁਕਰਗੁਜ਼ਾਰ ਹਾਂ, ਔਰ ਇਸੇ ਤਰ੍ਹਾਂ ਸਨਾ ਲਈ ਦੁਬਾਰਾ ਕਿ ਖੁਦਾਵੰਦ ਸਨਾ ਬੇਟੀ ਨੂੰ ਹੋਰ ਜ਼ਿਆਦਾ ਇਮਾਨ 'ਚ ਵਧਾਏ ਅਤੇ ਆਪਣੇ ਜਲਾਲ 'ਚ ਇਸਤੇਮਾਲ ਕਰੇ। ਮੈਂ ਉਹਨਾਂ ਦਰਖਾਸਤਾਂ ਲਈ ਵੀ ਸ਼ੁਕਰਗੁਜ਼ਾਰ ਹਾਂ ਜਿਹੜੀਆਂ ਵਾਰ ਵਾਰ ਆਉਂਦੀਆਂ ਹਨ, ਅਸੀਂ ਉਹਨਾਂ ਲਈ ਦੁਆ ਕਰਦੇ ਹਨ, ਫਿਰ ਮੌਜਜ਼ਾਤ ਅਤੇ ਸ਼ਿਫਾਵਾਂ ਸਾਹਮਣੇ ਆਉਂਦੀਆਂ ਹਨ। ਖੁਦਾ ਹੁਣ ਤੁਹਾਨੂੰ ਸਾਰਿਆਂ ਨੂੰ ਬਰਕਤ ਦੇ। ਮੈਂ ਚਾਹਾਂਗਾ ਕਿ ਹਫ਼ਤੇ ਦੀ ਤਿਆਰੀ ਲਈ, ਜਿਹੜਾ ਹਫ਼ਤਾ ਆ ਰਿਹਾ ਹੈ ਖਜੂਰਾਂ ਦੇ ਤਿਉਹਾਰ ਦੀ ਤਿਆਰੀ ਲਈ, ਅੱਜ ਸਿਰਫ ਤੁਹਾਡੀ ਤਿਆਰੀ ਲਈ, ਤੁਹਾਡੀ ਰੂਹਾਨੀ ਤਰੱਕੀ ਲਈ, ਤੁਹਾਡੇ ਜੋਸ਼ ਲਈ ਕਿ ਤੁਸੀਂ ਇਸ ਹਫ਼ਤੇ ਦੇ ਵਿੱਚ ਪੂਰੇ ਜੋਸ਼, ਪੂਰੇ ਮੁਹੱਬਤ ਖੁਦਾ ਦੀ ਯਿਸੂ ਮਸੀਹ ਦੀ ਮੁਹੱਬਤ ਦੇ ਵਿੱਚ ਵਕਤ ਗੁਜ਼ਾਰੋ ਅਤੇ ਖੁਦਾ ਦੇ ਨਾਂ ਨੂੰ ਜਲਾਲ ਮਿਲੇ। ਆਓ ਅਸੀਂ ਦੁਆ ਕਰੀਏ। ਖੁਦਾਵੰਦ ਯਿਸੂ ਮਸੀਹ 'ਚ ਸਾਰੇ ਜ਼ਿੰਦਾ ਜਲਾਲੀ ਅਸਮਾਨੀ ਬਾਪ, ਲਸ਼ਕਰਾਂ ਦੇ ਖੁਦਾ, ਤੇਰਾ ਸ਼ੁਕਰ, ਤੇਰੀ ਤਾਰੀਫ ਕਰਦੇ ਹਾਂ ਕਿ ਤੂੰ ਜ਼ਿੰਦਗੀ ਬਖਸ਼ਣਾ ਐਸੇ ਵਕਤ ਦੇਣਾ ਕਿ ਅਸੀਂ ਤੈਨੂੰ ਯਾਦ ਕਰੀਏ ਅਤੇ ਮੁਬਾਰਕ ਆਖੀਏ। ਇਹ ਖੁਦਾਵੰਦ 40 ਦਿਨਾਂ ਦਾ ਵਕਤ ਤੂੰ ਦਿੱਤਾ ਅਤੇ ਹੁਣ ਇਹ ਖੁਦਾਵੰਦ ਦਿਨ ਮੁਕੰਮਲ ਔਰ ਪੂਰੇ ਹੋਣ ਦੇ ਕਰੀਬ ਕਰੀਬ ਹਨ। ਕੱਲ੍ਹ ਕਲੀਸੀਆ ਪਾਕਿਸਤਾਨ ਅਤੇ ਆਲਮਗੀਰ ਕਲੀਸੀਆ ਯਿਸੂ ਮਸੀਹ ਦੇ ਉਸ ਦਿਨ ਨੂੰ ਮਨਾਏਗੀ ਜਿਸ ਦਿਨ ਯਿਸੂ ਮਸੀਹ ਨੇ ਸ਼ਹਾਨਾ ਜਲੂਸ ਦੀ ਰਹਿਨੁਮਾਈ ਕੀਤੀ, ਕਿਆਦਤ ਕੀਤੀ ਅਤੇ ਹੈਕਲ ਤੱਕ ਪਹੁੰਚਿਆ ਅਤੇ ਉੱਥੇ ਖੁਦਾ ਦੀ ਮੁਹੱਬਤ ਨੂੰ ਲੋਕਾਂ ਦੇ ਸਾਹਮਣੇ ਦੱਸਿਆ ਕਿ ਖੁਦਾ ਦੀ ਮੁਹੱਬਤ ਇਹ ਵੇ ਕਿ ਦੁਆ ਦਾ ਘਰ, ਦੁਆ ਹੀ ਦਾ ਘਰ ਹੀ ਹੈ, ਉਹ ਬਿਜ਼ਨਸ ਦਾ ਘਰ ਨਹੀਂ, ਉਹ ਕਾਰੋਬਾਰ ਦਾ ਘਰ ਨਹੀਂ। ਖੁਦਾ ਯਿਸੂ, ਤੇਰਾ ਸ਼ੁਕਰ ਕਰਨੇ ਹਾਂ ਕਿ ਤੂੰ ਆਪਣੀ ਕੁਦਰਤ, ਆਪਣਾ ਜਲਾਲ, ਆਪਣੀ ਮੁਹੱਬਤ ਵਹਾਈ। ਖੁਦਾ ਦੁਆ ਕਰਨੇ ਹਾਂ ਕਿ ਤੂੰ ਸਾਨੂੰ ਇਸ ਲਾਇਕ ਠਹਿਰਾ ਕੇ ਅਸੀਂ ਉਹਨਾਂ ਦਿਨਾਂ ਦੀ ਯਾਦ ਕਰੀਏ ਅਤੇ ਮੈਂ ਤਮਾਮ ਚਰਚ ਮੈਂਬਰਾਂ ਲਈ, ਕਲੀਸੀਆ ਪਾਕਿਸਤਾਨ ਲਈ, ਆਲਮਗੀਰ ਕਲੀਸੀਆ ਦੇ ਲੋਕਾਂ ਲਈ ਬਰਕਤ ਦੀ ਦੁਆ ਕਰਨਾ, ਆਪਣੇ ਪਾਕਿਸਤਾਨ ਦੇ ਤਮਾਮ ਚਰਚਿਸ, ਤਮਾਮ ਪਾਸਮਾਨਾਂ ਦੇ ਲਈ ਦੁਆ ਕਰਦਾ ਹਾਂ, ਮੁਬਸ਼ਰੀਨ ਲਈ ਦੁਆ ਕਰਦਾ ਹਾਂ ਅਤੇ ਖੁਦਾਮ ਦੇ ਇਸੇ ਤਰ੍ਹਾਂ ਤਮਾਮ ਜਿਨ੍ਹਾਂ ਦੇ ਹੱਥ 'ਚ ਤੂੰ ਅੰਜੀਲ ਦਿੱਤੀ ਹੈ ਉਹਨਾਂ ਲਈ ਦੁਆ ਕਰਦਾ ਹਾਂ ਕਿ ਤੂੰ ਉਹਨਾਂ ਨੂੰ ਕਸਰਤ ਨਾਲ ਇਸਤੇਮਾਲ ਕਰ, ਸਾਡੇ ਮੁਲਕ ਦੀ ਹਿਫਾਜ਼ਤ ਕਰ, ਸਾਡਾ ਮੁਲਕ ਤੇਰੀ ਹਿਫਾਜ਼ਤ ਦਾ ਗਹਿਵਾਰਾ ਬਣਿਆ ਰਹੇ ਔਰ ਇਸ ਮੁਲਕ 'ਚ ਤੇਰਾ ਜਲਾਲ ਜ਼ਾਹਿਰ ਹੋਵੇ। ਇਹ ਦੁਆ ਯਿਸੂ ਮਸੀਹ ਨਾਸਰੀ ਦੇ ਨਾਂ 'ਤੇ ਮੰਗਦੇ ਹਾਂ, ਆਮੀਨ। ਬਹੁਤ ਸ਼ੁਕਰੀਆ, ਖੁਦਾ ਤੁਹਾਨੂੰ ਬਰਕਤ ਦੇ। ਸਾਡੇ ਚੈਨਲ ਨੂੰ ਯਾਦ ਰੱਖੋ, ਚੈਨਲ ਬਹੁਤ ਖਿਦਮਤ ਕਰ ਰਿਹਾ ਹੈ। ਇਸ ਚੈਨਲ ਦੇ ਜ਼ਰੀਏ ਅਸੀਂ ਬਹੁਤ ਖਿਦਮਤ ਕਰਦੇ ਹਾਂ, ਅੰਜੀਲ ਸੁਣਾਉਂਦੇ ਹਾਂ ਅਤੇ ਜਦੋਂ ਅਸੀਂ ਬੜੀ ਮਿਹਨਤ ਕਰਕੇ, ਬੜੀ ਦਿਆਨਤਦਾਰੀ ਨਾਲ ਆਪਣਾ ਟਾਈਮ ਤੁਹਾਡੇ ਲਈ ਦਿੰਦੇ ਹਾਂ ਅਤੇ ਤੁਹਾਡਾ ਵੀ ਇੱਕ ਕੰਮ ਹੈ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਦੂਸਰਿਆਂ ਨੂੰ ਵੀ ਦੱਸੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟਸ ਦਿਓ ਔਰ ਇਸ ਚੈਨਲ ਦੇ ਲਈ ਲੋਕਾਂ ਨੂੰ ਦੱਸੋ ਕਿ ਇਹਦੇ ਵਸੀਲੇ ਖੁਦਾ ਦਾ ਜਲਾਲ ਜ਼ਾਹਿਰ ਹੁੰਦਾ ਹੈ, ਲੋਕ ਸ਼ਿਫਾ ਪਾਉਂਦੇ ਹਨ, ਕਲਾਮ ਦੀਆਂ ਗੱਲਾਂ ਸੋਹਣੀਆਂ ਕੀਤੀਆਂ ਜਾਂਦੀਆਂ ਹਨ ਅਤੇ ਉਹਦੇ ਵਸੀਲੇ ਖੁਦਾ ਦਾ ਜਲਾਲ ਜ਼ਾਹਿਰ ਹੁੰਦਾ ਹੈ। ਅਤੇ ਜ਼ਰੂਰ ਸੁਣ ਲਓ ਫਿਰ ਕਿ ਤੁਸੀਂ ਹਾਊਸ ਆਫ ਹੋਪ ਟੈਲੀਵਿਜ਼ਨ ਲਿਖਣਾ ਅਤੇ ਉਹ ਸਬਸਕ੍ਰਾਈਬ ਕਰਨਾ। ਅਗਰ ਹਾਊਸ ਆਫ ਹੋਪ ਟੈਲੀਵਿਜ਼ਨ ਨਹੀਂ ਲਿਖ ਸਕਦੇ ਤਾਂ ਸ਼ਫੀਕ ਆਲਮ ਆਫੀਸ਼ਲ ਲਫ਼ਜ਼ ਲਿਖੋ।